ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਜੋ ਅੱਜ ਬਣਾਈ ਜਾ ਰਹੀ ਹੈ, ਇਹ ਦੱਸਣ ਵਾਸਤੇ ਹੈ ਕਿ ਅਸੀਂ ਕਿੱਦਾਂ ਆਪਣੇ ਕੋਈ ਵੀ ਮਨਪਸੰਦ ਗਰੁੱਪ ਜਾਂ ਮਨਪਸੰਦ ਚੈਟ ਨੂੰ ਉੱਤੇ ਰੱਖ ਸਕਦੇ ਹਾਂ ਵਟਸਐਪ 'ਤੇ। ਕਿ ਹਮੇਸ਼ਾ ਜਦ ਵੀ ਅਸੀਂ ਵਟਸਐਪ ਖੋਲੀਏ, ਪਹਿਲੇ ਨੰਬਰ 'ਤੇ ਉਹੀ ਨਜ਼ਰ ਆਏ। ਕਈ ਵਾਰ ਕੀ ਹੁੰਦਾ, ਕਿਉਂਕਿ ਵਟਸਐਪ 'ਤੇ ਬਹੁਤ ਸਾਰੇ ਮੈਸੇਜਿਸ ਆਉਂਦੇ ਨੇ ਜਾਂ ਬੜੇ ਸਾਰੇ ਸਾਡੇ ਕੋਲ ਗਰੁੱਪਸ ਹੁੰਦੇ ਨੇ, ਅਤੇ ਇਸ ਕਾਰਨ ਕਈ ਵਾਰ ਕੋਈ ਇੰਪੋਰਟੈਂਟ ਐਸੇ ਗਰੁੱਪਸ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਸੁਣਨਾ ਚਾਹੁੰਦੇ ਹਾਂ, ਜਿਨ੍ਹਾਂ ਵਿੱਚ ਜੋ ਵੀ ਮੈਟੀਰੀਅਲ ਪੈਂਦਾ ਹੈ ਉਹ ਅਸੀਂ ਪੜ੍ਹਨਾ ਜਾਂ ਸੁਣਨਾ ਜਾਂ ਵੇਖਣਾ ਚਾਹੁੰਦੇ ਹਾਂ, ਪਰ ਉਹ ਮਿਸ ਹੋ ਜਾਂਦਾ। ਇਸ ਲਈ ਇਹ ਆਪਸ਼ਨ ਬੜਾ ਜ਼ਰੂਰੀ ਹੈ। ਇਹਦੇ ਲਈ ਤੁਹਾਨੂੰ ਬਹੁਤ ਕੁਛ ਨਹੀਂ ਕਰਨਾ। ਜੋ ਤੁਹਾਡਾ ਵਟਸਐਪ ਹੈ, ਮੰਨ ਲਓ ਉਹਦੇ ਵਿੱਚ ਜੋ ਵੀ ਤੁਹਾਡਾ ਫੇਵਰੇਟ ਗਰੁੱਪ ਹੈ, ਤੁਸੀਂ ਉਹਨੂੰ ਕੀ ਕਰਨਾ ਹੈ, ਆਪ ਜੀ ਉਹਨੂੰ ਸਰਚ ਕਰੋ, ਜਾਂ ਕੋਈ ਫੇਵਰੇਟ ਚੈਟ ਹੈ, ਕੁਛ ਵੀ ਹੋ ਸਕਦਾ। ਫਿਲਹਾਲ ਮੈਂ ਇੱਕ ਇਗਜ਼ਾਮਪਲ ਦੇ ਰੂਪ 'ਚ ਲੈ ਰਿਹਾ ਕਿ ਕੋਈ ਵੀ ਮੰਨ ਲਓ ਤੁਸੀਂ ਫੇਵਰੇਟ ਗਰੁੱਪ ਹੈ ਤੁਹਾਡੇ, ਤੁਸੀਂ ਉਹਨਾਂ ਨੂੰ ਐਡ ਕਰਨਾ ਚਾਹੁੰਦੇ ਹੋ। ਤੁਸੀਂ ਕੀ ਕਰਨਾ ਜੀ, ਸਰਚ 'ਤੇ ਕਲਿੱਕ ਕਰੋ, ਉਹਦਾ ਨਾਮ ਟਾਈਪ ਕਰੋ, ਅਤੇ ਜਿਵੇਂ ਆ ਜਾਏ ਤੁਸੀਂ ਉਸਨੂੰ ਪ੍ਰੈਸ ਕਰਕੇ ਰੱਖਣਾ ਹੈ। ਪ੍ਰੈਸ ਕਰਕੇ ਰੱਖੋਗੇ ਅਤੇ ਆਪਸ਼ਨ ਆਏਗਾ ਤੁਹਾਡੇ ਕੋਲ ਪਿੰਨ ਦਾ, ਕਿਉਂਕਿ ਮੇਰਾ ਫੋਨ ਪੰਜਾਬੀ 'ਚ ਹੋਇਆ ਪਿਆ, ਇਸ ਲਿਖਿਆ ਗਿਆ ਇੱਥੇ ਗੱਲਬਾਤ ਨੂੰ ਪਿੰਨ ਕਰੋ, ਅਤੇ ਤੁਸੀਂ ਉਹਨੂੰ ਭਾਵੇਂ ਇੱਦਾਂ ਕਰਕੇ ਜਾਂ ਫਿਰ ਸਰਚ ਨਹੀਂ ਕਰ ਰਹੇ, ਸਿਰਫ ਸਿੱਧਾ ਹੀ ਮੰਨ ਲਓ ਤੁਹਾਡੇ ਸਾਹਮਣੇ ਹੈਗਾ ਉਹ, ਜਾਂ ਇਸ ਤਰੀਕੇ ਨਾਲ ਤੁਸੀਂ ਥੱਲੇ ਸਕਰੋਲ ਕਰਕੇ ਤੁਸੀਂ ਸਰਚ ਕਰਦੇ ਹੋ, ਜਿੱਥੇ ਤੁਹਾਡਾ ਕੋਈ ਵੀ ਫੇਵਰ ਗਰੁੱਪ ਆ ਜਾਂਦਾ ਹੈ ਉਸਨੂੰ ਤੁਸੀਂ ਸੇਵ ਕਰਨਾ ਚਾਹੁੰਦੇ ਹੋ, ਅਤੇ ਤੁਸੀਂ ਇਸ ਤਰੀਕੇ ਨਾਲ ਵੀ ਸਕਰੋਲ ਕਰ ਸਕਦੇ ਹੋ, ਭਾਵੇਂ ਸਰਚ 'ਤੇ ਕਲਿੱਕ ਕਰ ਸਕਦੇ ਹੋ। ਅਗਰ ਇਸ ਤਰੀਕੇ ਨਾਲ ਕਰਦੇ ਹੋ ਤਾਂ ਜਿਵੇਂ ਇਹ ਗਰੁੱਪ ਆ ਗਿਆ ਜਪਜੀ ਸਾਹਿਬ ਦੀ ਵਿਚਾਰ ਚਾਰ, ਇਸ ਨੂੰ ਅਸੀਂ ਕਲਿੱਕ ਕਰਕੇ ਰੱਖਦੇ ਹਾਂ। ਇੱਦਾਂ ਕਲਿੱਕ ਕਰੋਗੇ ਤਾਂ ਆਪਸ਼ਨ ਦੇਖੋ ਉੱਪਰ ਇਹ ਪਿੰਨ ਜਿਹਾ ਬਣਿਆ ਆ ਰਿਹਾ, ਇਹ ਜੋ ਪਿੰਨ ਹੈ ਇਹਨੂੰ ਤੁਸੀਂ ਕਲਿੱਕ ਕੀਤਾ ਅਤੇ ਹੁਣ ਕੀ ਹੋ ਗਿਆ, ਗੱਲਬਾਤ ਪਿੰਨ ਕੀਤੀ, ਯਾਨੀ ਕਿ ਉਸ ਨੂੰ ਵੀ ਇਹਨੇ ਪਿੰਨਅਪ ਕਰ ਲਿੱਤਾ। ਇਹ ਦੇਖ ਰਹੇ ਹੋ, ਇਹ ਮੈਂ ਦੋ ਗਰੁੱਪ ਪਿੰਨ ਕੀਤੇ ਉੱਪਰ ਆ ਗਏ, ਇਹ ਪਹਿਲੇ ਨੰਬਰ 'ਤੇ, ਦੂਜੇ ਨੰਬਰ 'ਤੇ, ਯਾਨੀ ਕਿ ਹੁਣ ਜਦ ਵੀ ਕੋਈ ਮੈਸੇਜ ਇਹਨਾਂ ਗਰੁੱਪਾਂ 'ਚ ਆਏਗਾ ਇਹ ਉੱਪਰ ਹੀ ਰਹਿਣਗੇ, ਭਾਵੇਂ ਇਹਨਾਂ 'ਚ ਕੋਈ ਮੈਸੇਜ ਆਉਂਦਾ ਹੀ ਨਹੀਂ ਆਉਂਦਾ, ਪਹਿਲੇ ਮੈਨੂੰ ਇਹੀ ਸ਼ੋਅ ਕਰੇਗਾ। ਅਤੇ ਇੱਦਾਂ ਅਸੀਂ ਟੋਟਲ 3 ਕਰ ਸਕਦੇ ਹਾਂ, 3 ਤੋਂ ਵੱਧ ਨਹੀਂ ਕਰ ਸਕਦੇ, ਜਿੱਦਾਂ ਕਿ 2 ਆਪਾਂ ਕੀਤੇ ਨੇ, ਇੱਕ ਹੋਰ ਕਰਕੇ ਦੇਖਦੇ ਹਾਂ। ਉਹਦੇ ਬਾਅਦ ਥੋੜ੍ਹਾ ਪ੍ਰੈਕਟੀਕਲ ਸਮਝ ਵੀ ਆ ਜਾਏਗਾ ਹੋਰ ਅੱਛੇ ਤਰੀਕੇ ਨਾਲ ਕਿ ਕਿੱਦਾਂ ਕਰਨਾ। ਜੇ ਮੰਨ ਲਓ ਜੀ ਹੁਣ ਮੈਂ ਗਰੁੱਪ ਸਰਚ ਕਰ ਰਿਹਾ, ਫਿਲਹਾਲ ਇਹ ਲਿਖਿਆ ਰਿਹਾ ਜਪਜੀ ਸਾਹਿਬ ਵਿਚਾਰ, ਇਹਨੂੰ ਹੁਣ ਮੈਂ ਕਲਿੱਕ ਕੀਤਾ, ਇਹ ਪਿੰਨ ਕਰ ਦਿੱਤਾ। ਠੀਕ ਹੈ ਜੀ, ਫਿਰ ਉੱਪਰ ਜਾ ਕੇ ਦੇਖਦੇ ਹਾਂ, ਪਹਿਲੇ ਜਿੱਥੇ 2 ਸੀ ਹੁਣ 3 ਹੋ ਗਏ, 1-2 ਦਿਨ ਪਹਿਲੇ 3 ਦੇਖ ਸਕਦੇ ਹੋ, ਇਹ ਜਿਹੜੀ ਗਰੁੱਪ ਨੇ ਇਹ ਪਿੰਨ ਹੋ ਗਏ ਨੇ, ਕਹਿਣ ਦਾ ਮਤਲਬ ਹੈ ਉੱਪਰ ਹੀ ਰਹਿਣਗੇ, ਜਦ ਵੀ ਕੋਈ ਮੈਸੇਜ ਆਏਗਾ ਤਾਂ ਮੈਨੂੰ ਪਤਾ ਲੱਗ ਜਾਏਗਾ। ਅਗਰ ਮੈਂ ਇਸ ਤੋਂ ਇਲਾਵਾ ਕੋਈ ਹੋਰ ਕਰਨਾ ਚਾਹੁੰਦਾ ਗਰੁੱਪ, ਮੰਨ ਲਓ ਇਹ ਵਾਲਾ ਕਰਨਾ ਚਾਹੁੰਦਾ ਧੰਨ ਗੁਰੂ ਰਾਮਦਾਸ ਸਾਹਿਬ ਜੀ, ਅਗਰ ਇਸ 'ਤੇ ਮੈਂ ਕਲਿੱਕ ਕਰਦਾ ਔਰ ਪਿੰਨ ਕਰਨ ਦੀ ਕੋਸ਼ਿਸ਼ ਕਰਦਾ ਤਾਂ ਇਹ ਲਿਖਿਆ ਗਿਆ ਕਿ ਮੈਂ ਸਿਰਫ 3 ਗਰੁੱਪ ਹੀ ਜਾਂ 3 ਚੈਟ ਹੀ ਪਿੰਨ ਕਰ ਸਕਦਾ, ਇਸ ਲਈ ਇਹ ਨਹੀਂ ਹੋ ਪਾਏਗਾ। ਇਸ ਤਰੀਕੇ ਨਾਲ ਆਪ ਜੀ ਸਾਰੇ ਆਪਣੇ ਫੇਵਰੇਟ ਗਰੁੱਪ ਜਾਂ ਚੈਟ ਨੂੰ ਪਿੰਨ ਕਰ ਸਕਦੇ ਹੋ। ਬਹੁਤ ਅੱਛਾ ਆਪਸ਼ਨ ਹੈ, ਨਵਾਂ ਆਪਸ਼ਨ ਆਇਆ, ਅਤੇ ਮੇਰਾ ਦਿਲ ਕੀਤਾ ਸਭ ਨਾਲ ਸ਼ੇਅਰ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।